दी एग्जैक्टिव दी मीटिंग जिहड़ी वो सदी गई सी जेदे विच पांच चार जिहड़े साडे करंट मुद्दे सीगे। सब तो पहला मुद्दा सी श्री पंजा साहब की शताब्दी का साका जिहड़ा पंजा साहब गुरु के बाग दे मोर्चे की असीं शताब्दी पहला मना चुके हाँ। तो साडा पिछले दिन एक वापस गया सी दिल्ली जिहड़ा उत्थे दे सफीर साहब नू पाकिस्तान दे मिल के आया। तो हुण साडी एक पांच मैंबरी जिहड़ी टीम है वह पाकिस्तान जाऊगी उत्थे जिहड़े अगाऊ प्रोग्राम उस शताब्दी लई करने आ वो सारे तय करके आउणगे। उस तों अलावा साढ़े तकरीबन उत्थे पाकिस्तान नू डिटेल भी भेजी जा चुकी है सारी। वो जिहड़ा हुण वापस जाऊगा वह बैठ के उहनां दे नाल वो सारे निर्णय वो करेगा। एक क्योंकि बिजली का हुण सोलर सिस्टम जिहड़ा लगभग बहुत सारिया जगह ते लग रहा साढ़े धन धन साहब श्री गुरु तेग बहादुर पातशाह जी के पवित्र स्थान श्री बाबा बकाला विखे उत्थे साड़ी प्रपोजल बनी है भी वह तकरीबन असी उत्थे सारा जिहड़ा बिजली का सिस्टम है वह सोलर के नाल शुरू की करन दी तैयारी की। उहदे विच साढ़े को जिहड़े यूनाइटेड सिख मिशन वाले ढेंडसा ग्रुप से जिन्ह ने पहला भी सचखंड श्री दरबार साहब विखे सोलर की सेवा की सी एक असी उन्होंने टच कर रहे हैं। तो जे उन्होंने साड़ी सारी कार सेवा के रूप के मन गए तो मैं आस है मन भी जाएंगे वह भी अज डिस्कस होया भी उत्थे तकरीबन 2.5 करोड़ रुपया लगना वो जिहड़ा सिस्टम है वो सारा जिहड़ा है तय करके उहदी शुरुआत की जाएगी। दूसरा क्योंकि सरावां दा दरबार साहब दे नाल थोड़ा प्रबंध है अकाली मार्केट दे विच पिछले दिन ही तुहानू सारयां नू पता ही आ साडी लगभग 7 एकड़ पैड़ी आ जिथे बहुत सारे दुकानदार पुरानियां 100-100 साल पुरानियां दुकानां सी जिन्हां दा खादसा सी भी डिग पैण गिया। वो सारिया दुकानदारों की सहमति दे नाल जिहड़ी अंदर अंदर साडी वो दुकाना की मार्केट सी वो सारी खाली कर ली गई है। हुण जिहड़ियां बाहरले पासे दुकाना मेन उन्हां नाल भी साडा लगभग फैसला तय हो गया भी तुहानू नवीआं दुकाना बना के देंगे। सो वो 7 एकड़ दे विच असीं इमीजिएटली 1000 गड्डी की पार्किंग लई एक अंडरग्राउंड तो एक अंडरग्राउंड तो उत्ते फस्ट फ्लोर ग्राउंड फ्लोर तो उहदे उत्ते फिर 4 साढ़े बड़े हाल बन गए। उस तो उत्ते क्योंकि बहु मंजिली नहीं असीं बना रहे 4 मंजिली वह बनावेंगे वो जिहड़ा उहदी भी तजवीज़ आ कि उहनूं तुरंत शुरू कर दिता जाए। सब तो वड्डा क्योंकि अज सवेर वेले ऑनरेबल सुप्रीम कोर्ट ऑफ इंडिया के बच्चे जी साड़ी हरियाणा कमेटी बनाई सी किस वेले हुड्डा साहब ने वो चैलेंज की सी तो वह फैसला पिछले दिनों के सुरक्षित रख लिया। अज वो फैसला आ गया असी भी सारी को कर रहे हैं क्योंकि हाले फैसले की कापी नहीं साढ़े को पहुंची असी अपने अधिकारी दिल्ली भी भेजे आ ते वकीलों के नाल भी असी सलाह मशवरा कर रहे हैं। तो अज एग्जैक्टिव ने भी बैठ के फैसला किया कि उहदी रिव्यू पटीशन जिहड़ी उह तुरंत पाई जाए। सो ये अज साडे करंट टॉपिक जिहड़े 5-4 सीगे जरूरी वो अज असी अपनी इस मीटिंग दे विच जिहड़े उह तय किए। वाहेगुरु जी का खालसा वाहेगुरु जी की फतह। बिल्कुल की जाऊगी उहदे साडा मीत सकत्तर सरदार लखबीर सिंह दिल्ली नूं इत्थों रवाना हो गया वकीलों के नाल बैठ के मशवरा करके जिन्हें भी कानूनी जिहड़े साडे को उपलब्ध हैगे आ वो सारे असीं जरूर
उन्होंने उत्ते दौड़ भज करके जिहड़ी कानूनी चारा जोरी वो जरूर करांगे। क्योंकि हुण साडा वापस जाऊगा उत्थे नूं ओदां नहीं सानूं 200 बंदा कहिंदे अलाउ कर देंगे वह हुण जिहड़ा साडा वापस इत्थों जाऊगा वह उत्थे बैठ के उन्हां दे नाल सारा तय करेगा। ओदा साडे कोल 100 पासपोर्ट आ चुका कुछ साडे अपने अधिकारी भी नाल जाने होंदे आ 200 का लगभग जथा होगा जिहदे विच सिंह साहब नाल भी बैठ के फैसला होया सी जिथे पंजा साहब आपां शताब्दी मनाउणी उत्थे जिहड़ा रेलवे स्टेशन जिथे ये कांड वापरिया सी उत्थे भी असी एक छोटा कीर्तन रूपी जिहड़ा उत्थे भी समागम करांगे। हाले हाले क्योंकि अज फैसला होया फैसले की कापी आऊगी वो फैसले की कापी का सारा मुलांकन करांगे क्योंकि ऑनरेबल सुप्रीम कोर्ट ऑफ इंडिया साड़ी सर्वोच्च अदालत आ जो वह फैसला होगा असं कानूनी चारा जोरी अपनी जरूर करांगे पर जो फैसले के अकॉर्डिंगली होगा वो तो जरूर अमल करेंगे। देखो देखो ये साडे ये केंद्र का एक्ट भी आ ते सारा आल इंडिया का एक्ट भी आ क्योंकि इस एक्ट के साडे कोल जिहड़ी कोऑप्शन हुंदी आ वो हाउस के 15 मैंबर असीं कोऑप्ट करते हैं वक् वक् स्टेटां दे विचों 4 स्टेटां दे विच तां साडा इह हुंदा ही आ पर क्योंकि हुण ऑनरेबल सुप्रीम कोर्ट ने अज ये उत्ते वर्डिक्ट दे दिता आ ते असी साडा मुद्दा भी इहो सी ते असी इसे पक्ष के उत्ते उत्थे सारी साडे वकील ने बहस भी कीती आ पर हुण कोर्टां दे जिहले फैसले आ जाण फिर उन्हां ते किंतु परंतु नहीं कीता जा सकदा। मैं क्योंकि सुप्रीम कोर्ट जिहड़ी साडी ऑनरेबल सर्वोच्च अदालत आ उदा क्योंकि जे आपां जज्बाती तौर पर जां उवें मैं कह लवां तो सानू ये महसूस हुंदा आ कि फैसला जिहड़ा आ ये उन्हां रूहां दे बना ते नहीं कीता गया जिहड़ियां साडियां क्योंकि 4 स्टेटां दे विचों चुन के ये जिहड़े साडे मैंबर साहिबान आउंदे आ पर हुण सत्कारयोग अदालत ने जिहले फैसला देता फिर उहदा मुलांकण सारा करके अगला करके नहीं साडे हाथ जिहड़े साडे 72 गुरुद्वारे सी उह सीगे पाकिस्तान च ਉਹ ਸਾਡੀ ਬੇਬਸੀ ਕਹਿ ਲਓ ਮੁਲਕ ਦੀ ਪਾਰਟੀਸ਼ਨ। ਉਸ ਤੋਂ ਬਾਅਦ ਜਿਹੜਾ ਤਖ਼ਤ ਸ੍ਰੀ ਹਜ਼ੂਰ ਸਾਹਿਬ ਅਤੇ ਤਖ਼ਤ ਸ੍ਰੀ ਪਟਨਾ ਸਾਹਿਬ ਹਰਿਮੰਦਰ ਉਹ ਕਿਉਂਕਿ ਇੱਕ ਬਿਹਾਰ ਦੇ ਵਿੱਚ ਆ ਅਤੇ ਇੱਕ ਮਹਾਰਾਸ਼ਟਰ ਦੇ ਵਿੱਚ ਆ ਅਤੇ ਇਹ ਸਾਡਾ 5ਵਾਂ ਤਖ਼ਤ ਤਖ਼ਤ ਸ੍ਰੀ ਦਮਦਮਾ ਸਾਹਿਬ ਸੀ ਅਤੇ ਅਸੀਂ ਤਾਂ ਚਾਹੁੰਦੇ ਸੀ ਵੀ ਇਹ ਸਾਡੇ ਆਲ ਇੰਡੀਆ ਸਿੱਖ ਗੁਰਦੁਆਰਾ ਐਕਟ ਬਣ ਕੇ ਇਹ ਸਾਡੇ ਸਿੱਧੇ ਪ੍ਰਬੰਧਾਂ ਦੇ ਵਿੱਚ ਆਉਣ ਪਰ ਸਰਕਾਰ ਦੀ ਮੈਂ ਕਹਿ ਸਕਦਾ ਬੜੀ ਵੱਡੀ ਦਖਲਅੰਦਾਜ਼ੀ ਆ। ਸਰਕਾਰ ਨਹੀਂ ਚਾਹੁੰਦੀ ਵੀ ਜਿਹੜੀ ਇਹ ਸਿੱਖਾਂ ਦੀ ਤਾਕਤ ਆ ਇਕੱਠੀ ਹੋਵੇ। ਇਹੀਓ ਕਾਰਨ ਆ ਕਿ ਹਜ਼ੂਰ ਸਾਹਿਬ ਦਾ 3 ਮਹੀਨੇ ਹੋ ਗਏ ਅੱਜ ਬੋਰਡ ਭੰਗ ਹੋਏ ਨੂੰ। ਭਾਵੇਂ ਡਾਕਟਰ ਪਸਰੀਜਾ ਪਹਿਲਾਂ ਵੀ ਉੱਥੇ ਦੇ ਪ੍ਰਧਾਨ ਰਹੇ ਆ ਉਹ ਸਿਹਰਦ ਸਿੱਖ ਵੀ ਆ ਪਰ ਕਿਉਂਕਿ ਡੈਮੋਕ੍ਰੇਸੀ ਦਾ ਇੱਕ ਨੋਰਮ ਹੁੰਦਾ ਉਹ ਅੱਜ ਤੱਕ ਮੁੜ ਕੇ ਉਸ ਬੋਰਡ ਨੂੰ ਬਹਾਲ ਨਹੀਂ ਕੀਤਾ ਗਿਆ। ਤਖ਼ਤ ਸ੍ਰੀ ਪਟਨਾ ਸਾਹਿਬ ਜਿਹੜਾ ਉਹਦਾ ਵੀ ਇਸੇ ਤਰਜ਼ 'ਤੇ ਹਾਲ ਆ ਅਤੇ ਜਿਹੜਾ ਨਾਨਕ ਮਤੇ ਪਿੱਛੇ ਚੋਣਾਂ ਹੋਈਆਂ ਅਤੇ ਉਹ ਚੋਣਾਂ ਤੋਂ ਬਾਅਦ ਜਿੱਦਾਂ ਪ੍ਰਧਾਨਗੀ ਦੀ ਚੋਣ ਹੋਈ ਆ ਮੇਰਾ ਖਿਆਲ ਇਹ ਵੀ ਡੈਮੋਕ੍ਰੇਸੀ ਦਾ ਇੱਕ ਧੂੰਆਂ ਕੱਢਣ ਵਾਲੀ ਗੱਲ ਸੀ। ਅਤੇ ਜੇ ਦਿੱਲੀ ਵਾਲੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਤਾਂ ਸਿੱਧੇ ਤੌਰ ਦੇ ਉੱਤੇ ਹੀ ਅੱਜ ਜਿਹੜੀ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਸਰਕਾਰ ਦੀ ਝੋਲੀ 'ਚ ਬੈਠੀ ਆ। ਇਹ ਤਾਂ ਦੇਖੋ ਅੱਜ ਉਹ ਤੁਸੀਂ ਬੋਲ ਰਹੇ ਇਹ ਤਾਂ ਸਾਫ਼ ਝਲ ਕੇ ਹੁੰਦੀ ਆ ਫੈਸਲਾ ਸੁਪਰੀਮ ਕੋਰਟ ਦਾ ਹੋਇਆ ਹੁੱਡੇ ਨੇ ਉਹ ਐਕਟ ਬਣਾਇਆ ਸੀ ਉਹ ਹੁੱਡਾ ਉਸ ਜਮਾਤ ਦਾ ਮੁੱਖ ਮੰਤਰੀ ਸੀ ਜਿਸ ਜਮਾਤ ਨੇ ਸਿੱਖਾਂ ਦੇ ਨਾਲ ਹਮੇਸ਼ਾ ਬੇਇਨਸਾਫੀ ਕੀਤੀ ਆ ਜਿਸ ਜਮਾਤ ਨੇ ਸਿੱਖਾਂ ਦੇ ਪਵਿੱਤਰ ਤਖ਼ਤ ਨੂੰ ਢਹਿ ਢੇਰੀ ਕੀਤਾ ਜਿਸ ਜਮਾਤ ਨੇ
पंजाबी सूबे के मोर्चे दे विच बड़ा बड़ा लड़ाई का जिहड़ा सी उहदे विच सिखां दा नुकसान किया। सो उन्हां दे तां सानूं इस गल का है ही नहीं सी क्योंकि उन्हां दी तां फितरत आ, कांग्रेस की फितरत रही है सिखां ते जुल्म ढाउण दी। पर अज सानूं इन्हां सरकारां दे भी दुख महसूस होया कि ये सरकारां भी उस पद चिन्ह ते चल रही जिन्हां पद चिन्ह के उत्ते किसी वेले सिखां दे नाल वितकरा किया जाता सी, उहे पद चिन्ह अज ये भी अपना रहे। देखो सिख गुरद्वारा प्रबंधक कमेटी जिहड़ी आ ये चुनी हुई संस्था आ, कॉन्स्टिट्यूशनल बॉडी आ ये, तो जेडे इन्हों दे विचों पाड़ के अज हरियाणा कमेटी जिहड़ी सुप्रीम कोर्ट दा फैसले आउण दे नाल ਉਹ ਵੱਖਰੀ ਹੋਈ ਆ ਅਤੇ ਉਹਨਾਂ ਦਾ ਧੰਨਵਾਦ ਮੈਂ ਸਮਝਦਾ ਜਿਹੜਾ ਉਹ ਕਰ ਰਹੇ ਆ ਉਹਦੇ ਵਿੱਚੋਂ ਆਪਣਾ ਸਾਰਾ ਕੁਛ ਤੁਸੀਂ ਸਮੈਲ ਆਊਟ ਕਰੀ ਸਕਦੇ ਹਾਂ ਜੀ। ਕਿਤੇ ਨਾ ਕਿਤੇ ਅਸੀਂ ਵੀ ਦਾਦੂ ਵਾਲ ਨੂੰ ਮਾਨਤਾ ਦੇ ਕੇ ਅਤੇ ਆਪਣੇ ਨਾਲ ਬਿਠਾਇਆ ਸੀ, ਅਸੀਂ ਕੋਈ ਉਹਨੂੰ ਬਰੋਬਰ ਨਹੀਂ ਬਹਾਲਿਆ ਸੀ ਉਹਨੂੰ ਕਿਉਂਕਿ ਮੈਂਬਰ ਸੀ ਉਹ ਸੰਤ ਸਮਾਜ ਦੇ ਵਿੱਚੋਂ ਮੈਂਬਰ ਲਿਆ ਸੀਗਾ ਹਰਿਆਣਾ ਕਮੇਟੀ ਦੇ ਤੌਰ ਦੇ ਉੱਤੇ ਉਹਨੂੰ ਅਸੀਂ ਕੋਈ ਤੁਸੀਂ ਅਸੀਂ ਜਿਹੜੀ ਅਸੀਂ ਲਿਸਟ ਪੇਸ਼ ਕੀਤੀ ਸੀ ਤੁਸੀਂ ਪੜ੍ਹਿਆ ਵੀ ਹੋਣਾ ਉਹਨੂੰ ਸਿੱਖ ਮਿਸ਼ਨਰੀ ਦੇ ਤੌਰ ਦੇ ਉੱਤੇ ਹੀ ਪੇਸ਼ ਕੀਤਾ। ਚਲੋ ਉਹ ਤਾਂ ਹੁਣ ਅਡਹੋਕ ਦਾ ਤਾਂ ਸੀਗਾ ਜੀ, ਉਹਨੂੰ ਰੂਲ ਆਊਟ ਨਹੀਂ ਕਰ ਸਕਦੇ ਕਿਉਂਕਿ ਤਾਂ ਉਹਨਾਂ ਨੇ ਬਣਾ ਹੀ ਦਿੱਤਾ ਸੀ ਇੱਕ ਪਾਸੇ ਪੂਰਾ ਸਿੱਖ ਸਮਾਜ ਔਰ ਜਿਹੜੀ ਸਮਾਜ ਜਥੇਬੰਦੀ ਆ ਉਹ ਸਿੱਖ ਜਿਹੜੇ ਬੰਦੀ ਸਿੱਖ ਨੇ ਉਹਨਾਂ ਦੀ ਰਿਹਾਈ ਦੇ ਲਈ ਜੱਦੋਜਹਿਦ ਕਰ ਰਹੀ ਸੀ ਪਰ ਉਸ ਵਿਚਾਰੇ ਇਹ ਫੈਸਲਾ ਆਉਣਾ ਕਿਤੇ ਨਾ ਕਿਤੇ ਲੱਗਦਾ ਕਿ ਝਟਕਾ ਜਾਂ ਕਿ ਸਦਮਾ ਹੈ। ਕੋਈ ਝਟਕਾ ਨਹੀਂ ਕੋਈ ਸਦਮਾ ਨਹੀਂ, ਉਹ ਸਾਡੀ ਲੜਾਈ ਜਾਰੀ ਰਹੂਗੀ। ਮੈਂ ਪਿੱਛੇ ਵਕੀਲਾਂ ਨਾਲ ਵੀ ਮੀਟਿੰਗ ਕਰਕੇ ਆਇਆ, ਉਹ ਅਸੀਂ ਕਾਨੂੰਨੀ ਲੜਾਈ ਉਹ ਜਿਹੜੀ ਅੱਗੇ ਤੋਂ ਤੇਜ਼ ਕਰਾਂਗੇ ਕਿਉਂਕਿ ਉਸ ਕਾਨੂੰਨੀ ਲੜਾਈ ਦੇ ਵਿੱਚ ਅਸੀਂ ਪਿੱਛੇ ਬਹਿਣ ਵਾਲੇ ਨਹੀਂ। ਇਹ ਫੈਸਲਾ ਭਾਵੇਂ ਆ ਗਿਆ ਪਰ ਉਹ ਜਿਹੜੀ ਸਾਡੀ ਜੱਦੋਜਹਿਦ ਆ ਉਹ ਇਵੇਂ ਦੀ ਇਵੇਂ ਜਾਦੂ ਇਹਨੂੰ ਰਿਵਿਊ ਪਟੀਸ਼ਨ ਪਾਵਾਂਗੇ। ਹਾਂ ਅੱਜ ਸੱਚ ਕਿਹੜੇ ਜੀ ਉਹ ਤਾਂ ਨੈਚੁਰਲੀ ਹੁਣ ਜਿੰਦਾ ਇਨ ਲਾਈਟ ਆਫ ਦਾ ਆਰਡਰ ਆਫ ਦਾ ਆਨਰੇਬਲ ਸੁਪਰੀਮ ਕੋਰਟ ਉਹਦਾ ਪੜ੍ਹਾਂਗੇ, ਪੜ੍ਹ ਕੇ ਉਹ ਤੋਂ ਬਾਅਦ ਫਿਰ ਉਹਦਾ ਦੇਖਾਂਗੇ ਉਹ 'ਤੇ ਕੀ ਆਪਾਂ ਕਰ ਸਕਦੇ ਹਾਂ। ਦੇਖੋ ਸਾਡੀ ਕੋਈ ਮੰਨ ਲਓ ਅੱਡ ਨਹੀਂ ਗੀ, ਸਿੱਖਾਂ ਦੀ ਧਰਮ ਅਤੇ ਰਾਜਨੀਤੀ ਹਮੇਸ਼ਾ ਇਕੱਠੀ ਰਹੀ ਆ ਅਤੇ ਇਕੱਠੀ ਰਹੂਗੀ। ਅਸੀਂ ਇਹਨੂੰ ਅੱਡ ਕਰਕੇ ਨਹੀਂ ਦੇਖ ਸਕਦੇ ਕਿਉਂਕਿ ਸਾਡਾ ਮੁੰਡਲਾ ਸਿਧਾਂਤ ਗੁਰੂ ਸਾਹਿਬ ਨੇ ਸਾਨੂੰ ਇਹੋ ਹੀ ਬਖਸ਼ਿਸ਼ ਕੀਤਾ ਅਤੇ ਇਹਦੇ ਉੱਤੇ ਅਸੀਂ ਪਹਿਰਾ ਦਿੰਦੇ ਰਹਾਂਗੇ। ਦੇਖੋ ਇਹ ਹੁਣ ਤੋਂ ਨਹੀਂ, ਇਹ ਸ਼ੁਰੂ ਤੋਂ ਚੱਲੀ ਆ, ਗੁਰੂ ਕਾਲ ਤੋਂ ਚੱਲ ਆ ਰਹੀ ਆ, ਫਿਰ ਸਿੱਖ ਇਤਿਹਾਸ ਦੇ ਵਿੱਚ ਵੀ ਇਹੋ ਰੋਲ ਰਿਹਾ। ਅਤੇ ਪਰ ਮੈਂ ਇਹ ਗੱਲ ਕਹਿ ਸਕਦਾ ਵੀ ਜਦੋਂ ਵੀ ਸਿੱਖਾਂ ਦੇ ਉੱਤੇ ਇਵੇਂ ਦੀਆਂ ਚਾਲਾਂ ਚੱਲਣ ਵਾਲੇ ਚਾਲਾਂ ਚੱਲ ਗਏ ਫਿਰ ਮੂੰਹ ਦੀ ਖਾਣੀ ਪਈ। ਪ੍ਰਧਾਨ ਜੀ ਸਿੱਖ ਸੰਸਥਾਵਾਂ ਦਾ ਭਾਜਪਾਈ ਕਰਨ ਹੁੰਦਾ ਪਿਆ, ਉਹਨੂੰ ਰੋਕਣ ਵਾਸਤੇ ਸ਼੍ਰੋਮਣੀ ਕਮੇਟੀ ਕੀ ਕਰੇਗੀ? ਪੂਰੀ ਤਰ੍ਹਾਂ ਸਿੱਖ ਸੰਸਥਾਵਾਂ ਭਾਜਪਾ ਦੇ ਰੰਗ 'ਚ ਰੰਗੀਆਂ ਜਾ ਰਹੀਆਂ ਨੇ। ਦੇਖੋ ਆਪਣੇ ਤੌਰ 'ਤੇ ਸਾਡੀ ਜੱਦੋਜਹਿਦ ਪੂਰੇ ਤੌਰ 'ਤੇ ਜਾਰੀ ਆ ਕਿਉਂਕਿ ਸਿੱਖ ਦੀ ਆਪਣੀ ਆਈਡੈਂਟੀਫਿਕੇਸ਼ਨ ਆ, ਸਿੱਖ ਦਾ ਆਪਣਾ ਧਰਮ ਆ। ਇਹ ਗੁਰੂ ਨਾਨਕ ਨਾਮ ਲੇਵਾ ਸਤਿਗੁਰੂ ਜੀ ਨੇ ਸਾਨੂੰ ਇਹ ਪੰਥ ਦੀ ਬਖਸ਼ਿਸ਼ ਕੀਤੀ ਸੀ, ਉਹਦੇ ਲਈ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਲਈ ਪੂਰੇ ਤੌਰ 'ਤੇ ਜੱਦੋਜਹਿਦ ਪਹਿਲਾਂ ਵੀ ਜਾਰੀ ਸੀ ਹੁਣ ਵੀ ਜੱਦੋਜਹਿਦ। ਸਮੁੱਚੇ ਦੇਸ਼ ਦੇ ਵਿਦੇਸ਼ਾਂ ਦੇ ਸਿੱਖਾਂ ਨੂੰ ਕੋਈ ਅਪੀਲ, ਸਿੱਖ ਪਰਿਵਾਰਾਂ ਨੂੰ ਕੋਈ ਇੱਕ ਐਸੀ ਕਿਸੇ ਪ੍ਰਧਾਨ ਵੱਲੋਂ ਕੋਈ ਅਪੀਲ? ਮੈਂ ਤਾਂ ਸਮੁੱਚੇ ਤੌਰ 'ਤੇ ਸਿੱਖਾਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਭਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਿੱਖਾਂ ਦੀ ਸਰਮੌਰ ਸੰਸਥਾ ਆ, 102 ਸਾਲ ਹੋ ਗਏ ਇਹਨੂੰ ਬਣੀ ਨੂੰ, ਆਪਣੇ ਦਸਵੰਧ ਵੀ ਕੱਢੋ ਅਤੇ ਇਹਦਾ ਸਹਿਯੋਗ ਵੀ ਕਰੋ। ਅਤੇ ਅੱਜ ਸਿੱਖਾਂ ਦੀ ਸਮੁੱਚੀ ਤਾਕਤ ਨੂੰ ਦੋ ਫਾੜ ਕਰਨ ਲਈ ਬੜਾ ਵੱਡਾ ਜਿਹੜਾ ਉਹ ਯਤਨ ਜਾਰੀ ਆ, ਉਹ ਯਤਨ ਜਿਹੜਾ ਆ ਉਹ ਜਿਹੜੇ ਦਾ ਸਿੱਖ ਆ ਉਹ ਇਸ ਗੱਲ ਨੂੰ ਸਮਝਦੇ ਆ। ਪਰ ਮੈਂ ਆਪਣੇ ਤੌਰ 'ਤੇ ਲਾਉਣਾ ਵੀ ਉਹਦੇ ਵਿੱਚ ਸਰਕਾਰਾਂ ਕਦੇ ਕਾਮਯਾਬ ਨਹੀਂ ਹੋਈਆਂ ਕਿਉਂਕਿ ਸਾਡੀ ਘਰਾਂ ਦੀ ਆਪੋ ਵਿੱਚ ਹੀ ਭਰਾਵਾਂ ਦੀ ਲੜਾਈ ਆ, ਉਹ ਕਈ ਵਾਰੀ ਲੜਾਈ ਦਾ ਮੈਂ ਨਾ ਕਹਿ ਲਵਾਂ ਵਿਚਾਰਾਂ ਦਾ ਮਤ ਭੇਜ ਦਿਆ ਅਤੇ ਵਿਚਾਰ ਕਈ ਵਾਰੀ ਇੱਕ ਵੀ ਹੋ ਜਾਂਦੇ ਆ। ਫਿਰ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਸਿੰਘ ਸਾਹਿਬ ਨੇ ਜ਼ਿਕਰ ਕੀਤਾ ਸੀ ਕਿ ਸਿੱਖ ਪੰਥ ਦੀ ਗੱਲ ਨਹੀਂ ਕੀਤੀ ਜਾ ਰਹੀ ਬਲਕਿ ਗੋਰਖਾਂ ਦੀ ਲੜਾਈ ਲੜੀ ਜਾ ਰਹੀ ਹੈ, ਇਸ ਫੈਸਲੇ ਤੋਂ ਬਾਅਦ ਔਰ ਉਸ ਬਿਆਨ ਨੂੰ ਜੇਕਰ ਜੋੜ ਕੇ ਦੇਖਿਆ ਜਾਵੇ ਤਾਂ ਕੀ ਕਰ? ਇਹ ਤਾਂ ਹੁਣ ਪ੍ਰੂਵ ਹੀ ਹੋ ਗਿਆ ਤੁਹਾਡੇ ਸਾਹਮਣੇ ਆ, ਇਹ ਤਾਂ ਹੁਣ ਪ੍ਰੂਵ ਹੀ ਹੋ ਗਈ ਗੱਲ। ਠੀਕ ਹੈ ਸਾਹਿਬ ਤੋਂ ਬੋਲਦੇ ਸੱਚੀ ਹੋਈ ਗੱਲ।
ਸ਼ਾਂਤੀ ਹਰਿਆਣਾ ਕਮੇਟੀ ਦਾ ਬਣਨਾ ਔਰ ਮਾਨਸਾ ਮਿਲਣਾ ਸਮਝਿਆ ਜਾ ਸਕਦਾ ਕਿ ਸ਼੍ਰੋਮਣੀ ਕਮੇਟੀ ਹਰਿਆਣੇ ਦੇ ਸਿੱਖਾਂ ਨੂੰ ਉੱਥੋਂ ਦੇ ਲੀਡਰਾਂ ਨੂੰ ਨਾਲ ਜੋੜ ਕੇ ਰੱਖਣ ਵਿੱਚ ਅਸਫਲ ਰਹੀ ਆ ਤਾਂ ਹੀ ਇੱਥੋਂ ਤੱਕ ਨੌਬਤ ਆਈ ਹੈ? ਨਹੀਂ, ਅਸਫਲ ਨਹੀਂ ਰਹੀ। ਦੇਖੋ, ਕਾਂਗਰਸ ਜਮਾਤ ਨੇ ਹਮੇਸ਼ਾ ਹੀ ਸਿੱਖਾਂ ਦੇ ਨਾਲ, ਮੈਂ ਸਿੱਧੇ ਲਫ਼ਜ਼ਾਂ 'ਚ ਕਹਿ ਲਵਾਂ, ਧਰੋਹ ਹੀ ਕੀਤਾ। ਔਰ ਇਹੋ ਕਾਰਨ ਆ ਵੀ ਹੁੱਡਾ ਸਾਹਿਬ ਨੇ ਉਦੋਂ ਇਹ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਬਣਾ ਕੇ ਸਿੱਖਾਂ ਦੀ ਤਾਕਤ ਨੂੰ ਕਮਜ਼ੋਰ ਕਰਨ ਦਾ ਇੱਕ ਕੋਝਾ ਜਿਹੜਾ ਉਹ ਯਤਨ ਕੀਤਾ। ਬਾਕੀ ਜਿੱਥੇ ਤੱਕ ਹਰਿਆਣੇ ਕਮੇਟੀ ਦਾ ਸਵਾਲ, ਜਿੰਨੇ ਮੈਂਬਰ 11 ਚੁਣ ਕੇ ਆਉਂਦੇ ਆ, ਉਹਨਾਂ ਦੇ ਹੱਕਾਂ ਦੀ ਪੂਰਤੀ, ਅੱਜ ਮੀਰੀ ਪੀਰੀ ਉੱਥੇ ਹੋਸਪਿਟਲ ਚੱਲ ਰਿਹਾ, ਉੱਥੇ ਬਾਕੀ ਗੁਰਦੁਆਰਾ ਸਾਹਿਬਾਨਾਂ ਦੀਆਂ ਬਿਲਡਿੰਗਾਂ ਦੇ ਵਿੱਚ ਬੜਾ ਵੱਡੇ ਪੱਧਰ ਦੇ ਉੱਤੇ ਜਿਹੜਾ ਆ ਉਹਨਾਂ ਦਾ ਨਵੀਨੀਕਰਨ ਕੀਤਾ ਗਿਆ, ਉੱਥੇ ਕਾਲਜ ਸਾਡਾ ਚੱਲਦਾ ਆ, ਸਕੂਲ ਸਾਡੇ ਚੱਲਦੇ ਆ, ਉਹਨਾਂ ਦੇ ਹੱਕ ਜਿਹੜੇ ਸੀ ਉਹ ਉੱਥੇ ਸੁਰੱਖਿਅਤ ਰਹੇ, ਉਹਦੇ 'ਚ ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕੀਤੀ। ਕੋਈ ਸਿੱਖ ਸੰਸਥਾਵਾਂ ਮੰਗ ਕਰ ਰਹੀਆਂ ਵੀ ਜਿਸ ਤਰ੍ਹਾਂ ਹਰਿਆਣੇ 'ਚ ਆਉਣ ਵਾਲੇ ਸਮੇਂ 'ਚੋਂ ਅੱਜ ਹੋ ਗਿਆ ਸਾਨੂੰ ਫੈਸਲਾ ਜੇ ਫਾਈਨਲ ਹੋਣਾ, ਅਤੇ ਇਸੇ ਤਰ੍ਹਾਂ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਸੈਂਟਰ ਦੇ ਅਧੀਨ ਆ, ਇਹ ਵੀ ਸਟੇਟ ਦੇ ਅਧੀਨ ਹੋਣੀ ਚਾਹੀਦੀ ਆ? ਕੋਈ ਸਿੱਖ ਜਥੇਬੰਦੀਆਂ ਮੰਗ ਕਰ? ਦੇਖੋ, ਮੰਗ ਭਾਵੇਂ ਕੋਈ ਬੰਦਾ ਕੁਛ ਵੀ ਕਰੀ ਜਾਵੇ, ਪਰ ਇਹ ਫੈਸਲੇ ਦਾ ਹੁਣ ਅਸੀਂ ਬੈਠ ਕੇ ਮੁਲਾਂਕਣ ਕਰਾਂਗੇ ਵੀ ਇਸ ਫੈਸਲੇ ਨੂੰ ਕਿਸ ਪਟੀਸ਼ਨ ਦੇ ਵਿੱਚ ਕਿਸ ਢੰਗ ਦੇ ਨਾਲ ਵੰਡਿਆ ਗਿਆ। ਅਦਰਵਾਈਜ਼ ਤਾਂ ਹੁਣ, ਕਿਉਂਕਿ ਜੇ ਆਪਣੀ ਸਟੇਟ ਦੀ ਪਾਵਰ ਹੁੰਦੀ ਤਾਂ ਹਰਿਆਣੇ ਦੇ ਵਿੱਚ ਉਹਨਾਂ ਨੇ ਆਪਣੀ ਇਸਤੇਮਾਲ ਕਰ ਲਈ ਆ, ਅਤੇ ਪੰਜਾਬ ਦੇ ਵਿੱਚ ਕਿਉਂਕਿ ਫੌਲ ਹੀ ਨਹੀਂ ਕਰਦਾ, ਅਤੇ ਜਦੋਂ ਆਪਾਂ ਜਿਹੜੀ ਸਹਿਜਧਾਰੀਆਂ ਵਾਲੀ ਪਟੀਸ਼ਨ ਜਦੋਂ ਹੋਈ ਆ ਖਿਲਾਫ਼, ਉਹ ਤੋਂ ਬਾਅਦ ਜਿਹੜੀ ਨੋਟੀਫਿਕੇਸ਼ਨ ਹੋਈ ਉਹ ਪਾਰਲੀਮੈਂਟ ਦੇ ਵਿੱਚ ਹੋਈ, ਅਤੇ ਐਕਟ ਹੀ ਪ੍ਰੋਵਾਈਡ ਕਰਦਾ ਕਿ ਪਾਰਲੀਮੈਂਟ ਨੇ ਜਿਹੜੇ ਜਨਰਲ ਹਾਊਸ ਕੋਲ ਮਤਾ ਪਾ ਕੇ ਭੇਜਦਾ, ਉਹ ਪਾਰਲੀਮੈਂਟ ਦੇ ਵਿੱਚ ਡਿਸਕਸ ਹੁੰਦਾ, ਫਿਰ ਉਹ ਅਦਰਵਾਈਜ਼ ਉਹ ਬਿੱਲ ਬਣਦਾ ਜਾਂ ਉਹ ਅਦਰਵਾਈਜ਼ ਜਿਹੜੀ ਇਹਨਾਂ ਦੀ ਕੋਈ ਨੋਟੀਫਿਕੇਸ਼ਨ ਆ ਉਹਨੂੰ ਅਸਲੀ ਰੂਪ ਦਿੱਤਾ ਜਾਂਦਾ। ਤੋ ਸਾਡੀ ਤਾਂ ਪਲੀ ਇਹ ਸੀ ਵੀ ਸੈਂਟਰਲ ਐਕਟ ਆ, ਅਤੇ ਇਹਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਜਾ ਸਕਦੀ, ਪਰ ਕੋਈ ਨਹੀਂ, ਹੁਣ ਫੈਸਲਾ ਸੁਪਰੀਮ ਕੋਰਟ ਦਾ ਆ ਗਿਆ, ਉਹਨੂੰ ਬੈਠ ਕੇ ਮੁਲਾਂਕਣ ਕਰਕੇ ਅਗਲਾ। ਪ੍ਰਧਾਨ ਜੀ, ਉੱਥੇ ਇੱਕ ਜਿਹੜਾ ਤਕਨੀਕੀ ਪਹਿਲੂ ਇਹ ਹੈ ਕਿ ਕੱਲ੍ਹ ਨੂੰ ਜੇ ਉੱਥੇ ਵੀ ਜਿਸ ਤਰ੍ਹਾਂ ਪਹਿਲਾਂ ਐਸ ਜੀ ਪੀ ਸੀ ਦੀਆਂ ਚੋਣਾਂ ਹੁੰਦੀਆਂ, ਹਰਿਆਣੇ ਦੇ ਵਿੱਚ ਵੀ ਜਿਹੜੇ ਐਸ ਜੀ ਪੀ ਸੀ ਦੇ ਦੀ ਸੋਚ ਜਾਂ ਪੰਥ ਦੇ ਸੋਚ ਰੱਖਣ ਵਾਲੇ ਲੋਕ ਲੜ ਕੇ ਜਿੱਤ ਕੇ ਉਹ ਵੀ ਉੱਥੇ ਕਾਬਜ਼ ਹੋ ਸਕਦੇ ਆ? ਚਲੋ, ਉੱਥੇ ਹੁਣ ਜਿਹੜੇ ਡੈਮੋਕ੍ਰੇਸੀ ਆ, ਜਿਹੜੇ ਵੋਟਾਂ ਪੈਣੀਆਂ, ਵੋਟਾਂ 'ਚ ਤਾਂ ਕੋਈ ਵੀ ਤੜਾ ਸਕਦਾ, ਉੱਥੇ ਤਾਂ ਹੁਣ ਸਾਰਿਆਂ ਨੂੰ ਖੋਲਿਆ, ਕੋਈ ਵੀ ਲੜ ਸਕਦਾ। ਵਾਹਿਗੁਰੂ ਜੀ ਕਾ ਖਾਲਸਾ।